ਸਤਿ ਸ਼੍ਰੀ ਅਕਾਲ ਜੀ ਇੰਡੀਆ ਨਿਊਜ਼ ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਅਮ੍ਰਿਤਾ ਗਰਗ ਹਾਜ਼ਰ ਹਾਂ ਲੈ ਕੇ ਇਸ ਵੇਲੇ ਦੀਆਂ ਮੁੱਖ ਖਬਰਾਂ ਗੱਲ ਕਰਦੇ ਹਾਂ ਪਟਿਆਲਾ ਦੇ ਪਿੰਡ ਪਨਰੀ ਦੀ ਜਿੱਥੇ ਲੋਕਾਂ ਦੇ ਵਿਚਾਲੇ ਇੰਡੀਆ ਨਿਊਜ਼ ਪੰਜਾਬ ਦੀ ਟੀਮ ਪਹੁੰਚੀ ਪੰਚਾਇਤ ਚੋਣਾਂ ਨੂੰ ਲੈ ਕੇ ਪਿੰਡ ਵਾਲਿਆਂ ਦਾ ਕੀ ਕਹਿਣਾ ਹੈ ਤੇ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਇਹਨਾਂ ਨੂੰ ਕਰਨਾ ਪੈਂਦਾ ਹੈ ਇਹ ਕਿਹੜੇ ਮੁੱਦੇ ਨੇ ਤੇ ਕਿੰਨਾ ਮੁੱਦਿਆਂ ਨੂੰ ਲੈ ਕੇ ਉਹ ਆਪਣੇ ਪਿੰਡ ਦਾ ਸਰਪੰਚ ਚੁਣਨ ਜਾ ਰਹੇ ਨੇ ਇਸ ਨੂੰ ਲੈ ਕੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਸਾਡੇ ਸਹਿਯੋਗੀ ਗਗਨਦੀਪ ਸਿੰਘ ਨੇ ਮੌਸਮ ਦਾ ਪਾਰਾ ਭਾਵੇਂ ਡਿੱਗਦਾ ਜਾ ਰਿਹਾ ਪਰ ਪੰਚਾਇਤੀ ਚੋਣਾਂ ਨਜ਼ਦੀਕ ਨੇ ਤੇ ਸਾਡੇ ਸਰਪੰਚ ਸਾਹਿਬ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਪਿੰਡ ਪਨੜੀ ਜਾਣਦੇ ਹਾਂ ਪਿੰਡ ਵਾਲਿਆਂ ਤੋਂ ਕੀ ਪਿੰਡ ਦੇ ਵਿੱਚ ਵਿਕਾਸ ਹੋਏ ਨੇ ਕੀ ਮੁੱਦੇ ਹੈਗੇ ਨੇ ਕਿਸ ਮੁੱਦੇ ਨੇ ਜਿਹੜੀ ਹੈਗੀਆਂ ਇਹ ਚੋਣਾਂ ਲੜੀਆਂ ਜਾ ਰਹੀਆਂ ਹੈਗੀਆਂ ਨੇ ਸਾਡੇ ਨਾਲ ਗੋਲਡੀ ਜੀ ਮੌਜੂਦ ਹੈਗੇ ਨੇ ਜਿਹੜੇ ਕਿ ਸਰਪੰਚੀ ਚੋਣ ਵਾਸਤੇ ਖੜੇ ਹੋਏ ਨੇ ਸਭ ਤੋਂ ਪਹਿਲਾਂ ਤਾਂ ਗੋਲਡੀ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਹੈਗਾ ਇਸ ਵਾਰ ਸਰਪੰਚੀ ਚੋਣਾਂ ਲੜੀਆਂ ਜਾ ਰਹੀਆਂ ਤੇ ਇਸ ਵਾਰ ਚੋਣ ਨਿਸ਼ਾਨ ਵੀ ਹੁਣ ਅਲਾਟ ਹੋ ਚੁੱਕੇ ਕਿਹੜੇ ਚੋਣ ਨਿਸ਼ਾਨ ਤੇ ਤੁਸੀਂ ਆਡੇ ਹੋਗੇ ਸਾਡਾ ਚੋਣ ਨਿਸ਼ਾਨ ਹੈਗਾ ਆਟੋ ਰਿਕਸ਼ਾ ਜੀ ਤੇ ਮੈਂ ਸਾਰੇ ਨਕਰ ਨੇ ਮੇਰੇ ਤੇ ਬੇਨਤੀ ਕਰਕੇ ਮੈਨੂੰ ਜਿੰਨੇ ਵੀ ਹੈਗੇ ਨੇ ਮੈਨੂੰ ਉਮੀਦਵਾਰ ਲਾਉਣਾ ਗਿਆ ਤੇ ਜਿਹੜੇ ਸਾਡੇ ਪਿੱਛੇ ਕੰਮ ਰਹਿ ਗਏ ਜੋ ਪਿੱਛੇ ਪੰਚਾਇਤ ਸੀਗੀ ਉਹਨੇ ਵੀ ਬਹੁਤ ਵਧੀਆ ਤਰੀਕੇ ਨਾਲ ਢੰਗ ਨਾਲ ਕੰਮ ਕੀਤੇ ਤੇ ਜਿਵੇਂ ਸਮਾਨ ਆਪਣਾ ਐਸ ਸੀ ਬੀ ਹੋ ਗਏ ਇਹਨਾਂ ਦਾ ਬਹੁਤ ਵਧੀਆ ਕੰਮ ਕੀਤੇ ਅਤੇ ਆਪਣੀਆਂ ਆਂਗਣਵਾੜੀ ਹੋ ਗਈ ਤੇ ਆਲੇ ਦੁਆਲੇ ਫੇਰੀਆਂ ਹੋ ਗਈਆਂ ਤੇ ਗਲੀਆਂ ਹੋ ਗਈਆਂ ਤੇ ਡਿਸਪੈਂਸਰੀ ਹੋ ਗਈ ਤੇ ਆਪਣੇ ਬਹੁਤ ਵਧੀਆ ਸਾਰੇ ਕੰਮ ਹੋ ਗਏ ਤੁਸੀਂ ਕੀ ਕੰਮ ਕਰਨੇ ਹੈਗੇ ਤੁਸੀਂ ਕਿਹੜੇ ਕਿਹੜੇ ਚੋਣਾਂ ਲੜਨੇ ਪਹਿਲੇ ਘਰ ਤੇ ਸਾਡਾ ਪੀਣੇ ਵਾਲਾ ਪਾਣੀ ਦਾ ਪ੍ਰਬੰਧ ਹੈ ਉਹ ਕਰਾਂਗੇ ਤੇ ਸਾਡਾ ਇੱਕ ਕਾਲਜ ਆ ਲੜਕੀਆਂ ਦਾ ਮਹਿੰਦਰਾ ਕਾਲਜ ਦੀ ਬ੍ਰਾਂਚ ਹੈ ਉਹ ਕਿਸੇ ਕਾਰਨ ਕਰਕੇ ਰੁਕੀ ਸੀਗੀ ਉਹਦੇ ਪਹਿਲੇ ਆਧਾਰ ਤੇ ਕੰਮ ਕਰਾਂਗੇ ਸਾਡਾ ਸਕੂਲ ਹੈ ਇੱਕ ਉਹ ਪਿੱਛੇ ਪਹਿਲਾਂ ਜਦੋਂ ਅਵਤਾਰ ਸਿੰਘ ਸਰਪੰਚ ਬਣਿਆ ਸੀਗਾ ਉਹਨੇ ਕਿਸੇ ਕਾਰਨ ਕਰਕੇ ਸਾਈਨ ਨਹੀਂ ਕੀਤੇ ਕਿਸੇ ਪ੍ਰੈਸ਼ਰ ਤਾਂ ਆ ਕੇ ਉਹ ਸਕੂਲ ਸਾਡਾ ਸਾਰੇ ਤੁਹਾਡੇ ਮੁੱਦੇ ਹੈਗੇ ਜਿਹਨਾਂ ਦੀ ਤੁਸੀਂ ਚੋਣ ਲੜ ਰਹੇ ਹੈਗੇ ਪਰ ਗੱਲ ਕਰੀਏ ਵਿਕਾਸ ਦੀ ਕੀ ਸਮਝਦੇ ਹੈਗੇ ਪਿਛਲੇ ਸਾਲਾਂ ਦੇ ਵਿੱਚ ਵਿਕਾਸ ਹੋਇਆ ਕਿਉਂਕਿ ਹਰ ਸਾਲ ਕੀ ਹੁੰਦਾ ਕਿ ਜਦੋਂ ਵੀ ਪੰਚਾਇਤੀ ਚੋਣਾਂ ਹੁੰਦੀਆਂ ਨੇ ਇਹੀ ਵਾਅਦੇ ਕੀਤੇ ਜਾਂਦੇ ਨੇ ਪਿੰਡ ਦੇ ਵਿੱਚ ਵਿਕਾਸ ਨਹੀਂ ਹੋਇਆ ਅਸੀਂ ਵਿਕਾਸ ਕਰਾਂਗੇ ਪਰ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਵਿਕਾਸ ਹੋਇਆ ਹੋਇਆ ਤਾਂ ਲੱਗਦਾ ਵਿਕਾਸ ਹੋਇਆ ਹੈਗਾ ਪਿੰਡ 'ਚ ਬਹੁਤ ਜ਼ਿਆਦਾ ਹੋਇਆ ਜੀ ਪਿੱਛੇ ਮੈਂ 98 ਤੋਂ ਲੈ ਕੇ 8 ਤੱਕ ਰਿਹਾ ਸਰਪੰਚ ਨਿਸ਼ੀ ਜੀ ਵੀ ਰਹੀ ਤੇ ਮੈਂ ਵੀ ਰਿਹਾ 10 ਸਾਲ ਸਾਡੇ ਕੋਲ ਰਹੀ ਆ ਇੱਕ ਬੰਦੇ ਬਾਹਰ ਦੇ ਸੀਗੇ ਜਿਨ੍ਹਾਂ ਨੇ 130 ਵਿਘੇ ਦੀਆਂ ਡਿਗਰੀਆਂ ਕਰਾ ਲਈਆਂ ਫਿਰ ਰਜਿਸਟਰੀਆਂ ਕਰਾ ਲਈਆਂ ਤੇ ਉਹ ਵੀ ਅਸੀਂ 10 ਸਾਲਾਂ ਦੇ ਵਿੱਚ 10-12 ਕਰੋੜ ਦੀ ਜ਼ਮੀਨ ਸੀਗੀ ਜਿਹੜੀ ਵੀ ਛੁਰਵਾਈ ਆ ਪਿੱਛੇ ਵਿਕਾਸ ਦੇ ਕੰਮ ਬੜੇ ਹੋਏ ਨੇ ਇੱਕ ਸਾਡੇ ਹੁਣ ਪਿੱਛੇ ਸੋਲਰ ਲਵਾਇਆ ਬਹੁਤ ਵਧੀਆ ਟੋਬੇ ਦੇ ਵਿੱਚ ਉਹ ਵੀ ਹੋਇਆ ਜੀ ਗਲੀਆਂ ਨਾਲੀਆਂ ਦੇ ਬਹੁਤ ਕੰਮ ਹੋਏ ਨੇ ਜਿਹੜੇ ਅੱਜ ਤੱਕ ਨਹੀਂ ਹੋਏ ਹੋਰ ਕੀ ਮੁੱਦੇ ਕੀ ਚਾਹੁੰਦੇ ਹੋ ਕਿ ਕਿਹੜੇ ਮੁੱਦਿਆਂ ਦੇ ਉੱਤੇ ਹੁਣ ਜਿਹੜੀ ਹੈਗੀ ਆ ਉਹ ਤੁਸੀਂ ਵੋਟ ਪਾਓਗੇ ਕਿ ਇਹ ਮੁੱਦੇ ਜਿਹੜੇ ਹੈਗੇ ਇਹਨਾਂ ਦੇ ਉੱਤੇ ਵਿਕਾਸ ਹੋਵੇ ਹੁਣ ਅਸੀਂ ਇਹਦੇ ਚ ਸੀਵਰੇਜ ਦਾ ਕਿਹਾ ਸਰਪੰਚ ਨੂੰ ਵੀ ਸੀਵਰੇਜ ਵੀ ਪਵਾਵਾਂਗੇ ਤੇ ਜਿਹੜੇ ਕੰਮ ਰਹਿ ਗਏ ਪਲਾਟਾਂ ਚ ਰਹਿ ਗਏ ਗਲੀਆਂ ਨਾਲੀਆਂ ਉਹ ਬਾਕੀ ਹੋਰ ਜਿਹੜੇ ਥੋੜੇ ਬਹੁਤ ਰਹਿ ਗਏ ਕੰਮ ਉਹ ਵੀ ਸਾਰੇ ਤੁਹਾਨੂੰ ਵੀ ਖਾਸਾ ਚਿਰ ਹੋ ਗਿਆ ਹੋਗਾ ਪਿੰਡ ਚ ਰਹਿੰਦੇ ਹੋਏ ਕੀ ਲੱਗਦਾ ਹੈਗਾ ਪਿੰਡ ਦੇ ਵਿੱਚ ਵਿਕਾਸ ਹੋਇਆ ਹੈਗਾ ਤਾਂ ਕੀ ਹੋਰ ਸਮਝਦੇ ਹੈਗੇ ਕਿ ਪਿੰਡ ਚ ਕੀ ਹੋਣਾ ਚਾਹੀਦਾ ਦੇਖੋ ਜਿੱਥੇ ਤੱਕ ਮੈਂ ਸਮਝਦਾ ਕਿ ਸਾਡੇ ਆਲੇ ਦੁਆਲੇ ਜਿੰਨੇ ਪਿੰਡ ਹੈਗੇ ਨੇ ਸਾਰੇ ਪਿੰਡਾਂ ਤੋਂ ਜ਼ਿਆਦਾ ਸਾਡੇ ਪਿੰਡ ਦੇ ਵਿੱਚ ਵਿਕਾਸ ਹੋਇਆ ਲੈ ਕੇ ਮਿਡਲ ਸਕੂਲ ਤੋਂ ਲੈ ਕੇ ਮਤਲਬ ਕੋਈ ਗਲੀ ਨਾਲੀ ਫਿਰਨੀ ਜਾਂ ਕੋਈ ਵੀ ਹੈਗੀ ਹੈ ਉਹ ਤੋਂ ਲੈ ਕੇ ਜਾਂ ਕੋਈ ਸ਼ਮਸ਼ਾਨ ਘਾਟ ਦਾ ਕੰਮ ਆ ਜਾਂ ਕੋਈ ਗੁਰੂ ਘਰ ਦਾ ਕੰਮ ਆ ਕੋਈ ਵੀ ਕੰਮ ਆ ਜਾਂ ਕੋਈ ਸ਼ਾਮ ਲੱਟ ਜ਼ਮੀਨ ਦਾ ਬੜੇ ਜੰਗੀ ਪੱਧਰ ਤੇ ਕੰਮ ਹੋਏ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੋਈ ਸਹੂਲਤਾਂ ਹੈਗੀਆਂ ਪਿੰਡ ਦੇ ਵਿੱਚ ਕਿਉਂਕਿ ਅਕਸਰ ਪਿੰਡਾਂ ਦੇ ਵਿੱਚ ਕਿਹਾ ਜਾਂਦਾ ਹੁੰਦਾ ਕਿ ਬੱਚਿਆਂ ਦੇ ਲਈ ਗਰਾਊਂਡ ਨਹੀਂ ਹੈਗੇ ਉਹਨਾਂ ਦੇ ਖੇਡਣ ਵਾਸਤੇ ਕੋਈ ਥਾਂ ਨਹੀਂ ਹੈਗੀ ਤਾਂ ਇਸ ਪਿੰਡ ਦੇ ਵਿੱਚ ਬੱਚਿਆਂ ਦੇ ਲਈ ਕੋਈ ਸਹੂਲਤ ਹੈਗੀ ਕਿ ਨਹੀਂ ਹੈਗੀ ਬੱਚਿਆਂ ਦੇ ਲਈ ਸਾਡੇ ਪਿੰਡ ਦੇ ਵਿੱਚ ਇਸ ਵਾਰ ਪਿਛਲੀ ਵਾਰੀ ਸਾਡੇ ਅਸੀਂ ਦੋ ਵਾਰੀ ਅਸੀਂ ਖੇਡਾਂ ਵੀ ਕਰਵਾਈਆਂ ਨੇ ਗਰਾਊਂਡ ਨੂੰ ਅਸੀਂ ਆਪ ਸਾਰੇ ਸਾਡੇ ਕਲੱਬ ਵਾਲੇ ਮੈਂਬਰ ਨੇ ਰਲ ਕੇ ਬਹੁਤ ਵਧੀਆ ਗਰਾਊਂਡ ਤਿਆਰ ਕੀਤਾ ਉਹਦੇ ਵਿੱਚ ਬੱਚਿਆਂ ਨੂੰ ਖੇਡਣ ਵਾਸਤੇ ਅਸੀਂ ਸਹੂਲਤ ਪੈਦਾ ਕੀਤੀ ਹੋਈ ਆ ਸਾਡਾ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਹੋਰ ਮਕਸਦ ਹੈ ਵੀ ਸਾਨੂੰ ਬੱਚਿਆਂ ਨੂੰ ਖੇਡਣ ਵਾਸਤੇ ਇੱਕ ਥੋੜਾ ਇੱਕ ਹੋਰ ਵਧੀਆ ਖੁੱਲਾ ਗਰਾਊਂਡ ਇਹਦੇ ਬੜੇ ਇਲਜ਼ਾਮ ਲੱਗ ਰਹੇ ਹੈਗੇ ਨੇ ਵਿਰੋਧੀ ਜਿਹੜੇ ਹੈਗੇ ਧੱਕੇਸ਼ਾਹੀ ਦੇ ਬੜੇ ਇਲਜ਼ਾਮ ਲਾ ਰਹੇ ਨੇ ਕਹਿੰਦੇ ਕਾਂਗਰਸ ਸਰਕਾਰ ਵਾਲੇ ਜਿਹੜੇ ਹੈਗੇ ਨੇ ਧੱਕੇਸ਼ਾਹੀ ਬਹੁਤ ਕਰ ਰਹੇ ਨੇ ਸਰਵ ਸਹਿਮਤੀ ਵਿੱਚ ਹੋ ਰਹੀ ਹੈ ਤਾਂ ਉਹਨਾਂ ਦੀ ਮਰਜ਼ੀ ਨਾਲ ਹੀ ਹੋ ਰਹੀ ਹੈ ਤਾਂ ਕਈ ਜਗ੍ਹਾ ਤੇ ਉੱਤੇ ਨਾਮਜ਼ਦਗੀ ਜਿਹੜੀ ਹੈਗੀ ਉਹ ਭਰਨ ਨਹੀਂ ਦਿੱਤੀ ਇਸ ਦੇ ਉੱਤੇ ਕਿਵੇਂ ਦੇਖਦੇ ਹੈਗੇ ਨਹੀਂ ਸਾਡੇ ਸਰਦਾਰ ਰਜਿੰਦਰ ਸਿੰਘ ਜੀ MLA ਸਮਾਣਾ ਉਹਨਾਂ ਨੇ ਬਹੁਤ ਹੀ ਸੰਖੇਪ ਸ਼ਬਦਾਂ ਵਿੱਚ ਇਹ ਕਿਹਾ ਵੀ ਦੇਖੋ ਪਹਿਲ ਦੇ ਆਧਾਰ ਤੇ ਤਾਂ ਆਪਾਂ ਸਾਰੇ ਰਲ ਮਿਲ ਕੇ ਆਪਣੇ ਪਿੰਡ ਦੇ ਸਾਂਝੇ ਸਰਪੰਚ ਚੁਣ ਸਕਦੇ ਹੋ ਆਪਣੀ ਮਰਜ਼ੀ ਨਾਲ ਜਿਹਨੂੰ ਵੀ ਤੁਸੀਂ ਹਾਰ ਪਾ ਕੇ ਲੈ ਕੇ ਆਉਂਗੇ ਉਹ ਸਾਡਾ ਤੁਹਾਡਾ ਆਪਣੀ ਸੰਮਤੀ ਨਾਲ ਸਰਪੰਚ ਹੋਏਗਾ ਜੇ ਤੁਹਾਡੇ ਆਪਸੀ ਕੋਈ ਮਤਭੇਦ ਨਹੀਂ ਮਿਲਦੇ ਤੁਸੀਂ ਇਲੈਕਸ਼ਨ ਲੜਨਾ ਚਾਹੁੰਦੇ ਹੋ ਤਾਂ ਤੁਸੀਂ ਇਲੈਕਸ਼ਨ ਲੜੋ ਜਿਹੜਾ ਵੀ ਜਿੱਤ ਕੇ ਆਏਗਾ ਸਾਡਾ ਸਤਿਕਾਰਯੋਗ ਸਾਡਾ ਉਹ ਉਮੀਦਵਾਰ ਹੋਏਗਾ ਅਸੀਂ ਉਹ ਤੋਂ ਵਿਕਾਸ ਲੈਣਾ ਹੈ ਨਾ ਕਿ ਅਸੀਂ ਧੜੇ ਬਦੀ ਪੈਦਾ ਕਿੰਨੇ ਦਾਅਵੇਦਾਰ ਇੱਥੇ ਖੜੇ ਹੋਏ ਸਾਡੇ ਦੋ ਦਾਅਵੇਦਾਰ ਨੇ ਸਾਡੇ ਇੱਕ ਸਰਦਾਰ ਅਵਤਾਰ ਸਿੰਘ ਜੀ ਛੋਟੇ ਲੀਡਰ ਹਰਪ੍ਰੀਤ ਸਿੰਘ ਜੀ ਸਾਡੇ ਸਾਰੇ ਸਤਿਕਾਰਯੋਗ ਨੇ ਅਸੀਂ ਸਾਰਿਆਂ ਤੋਂ ਹੀ ਚਾਹੁੰਦੇ ਹਾਂ ਜਿਹੜਾ ਮਰਜ਼ੀ ਸਰਪੰਚ ਜਿੱਤ ਕੇ ਆਵੇ ਇੱਕ ਨਗਰ ਨਿਵਾਸੀ ਹੋਣ ਦੇ ਨਾਤੇ ਜਿਹੜਾ ਵੀ ਸਰਪੰਚ ਆਵੇ ਸਾਡੇ ਹੱਥ ਬੰਨ ਕੇ ਉਹਨਾਂ ਨੂੰ ਇਹੀ ਬੇਨਤੀ ਹੈ ਵੀ ਸਾਡੇ ਪਿੰਡ ਦਾ ਵਿਕਾਸ ਕਰੇ ਅਸੀਂ ਕੋਈ ਵਿਰੋਧ
ਹੈਗੇ ਨੇ, ਲੱਗਦਾ ਹੈਗਾ ਕਿ ਪਿੰਡ ਚ ਵਿਕਾਸ ਹੋਊਗਾ ਜੀ? ਹਾਂਜੀ ਹੋਊਗਾ ਜੀ, ਸਾਰਾ ਕੁਛ ਹੋਊਗਾ ਜੀ, ਸਾਰਾ ਬਣਿਆ ਹੋਇਆ ਜੀ, ਸਾਰਾ ਗਈਆਂ ਨਾਲੀਆਂ ਹੋਇਆ ਜੀ। ਪਿੰਡ ਚ ਖੁਸ਼ ਹੈਗੇ ਹੁਣ? ਜਿਹੜਾ ਪਹਿਲਾਂ ਵਿਕਾਸ ਹੋਇਆ ਉਸ ਤੋਂ ਖੁਸ਼ ਹੈਗੇ? ਹਾਂ ਖੁਸ਼ ਹਾਂ ਜੀ। ਤੁਸੀਂ ਖੁਸ਼ ਹੈਗੇ ਬਾਈ ਜੀ? ਹਾਂਜੀ ਹਾਂਜੀ ਵੀਰ ਜੀ, ਬਹੁਤ ਕੰਮ ਹੋ ਰਹੇ ਨੇ ਜੀ, ਪਰ ਹੁੰਦੇ ਰਹਿਣਗੇ ਜੀ। ਦੇ ਲੋਕ ਸੀਗੇ ਜਿਹਨਾਂ ਦਾ ਕਹਿਣਾ ਹੈਗਾ ਕਿ ਪਿੰਡ ਦੇ ਵਿੱਚ ਵਿਕਾਸ ਹੋਇਆ ਹੈਗਾ, ਤੇ ਜਿਹੜੇ ਸਰਪੰਚ ਹੈਗੇ ਉਹਨਾਂ ਤੋਂ ਵੀ ਆਸ ਹੈਗੀ ਕਿ ਇਸ ਪਿੰਡ ਦੇ ਵਿੱਚ ਵਿਕਾਸ ਹੋਊਗਾ। ਬਾਕੀ ਕਿਹੜੇ ਕਿਹੜੇ ਕੰਮ ਜਿਹੜੇ ਹੈਗੇ ਇਸ ਪਿੰਡ ਦੇ ਵਿੱਚ ਹੁੰਦੇ ਨੇ ਜਦੋਂ ਸਰਪੰਚ ਸਾਹਿਬ ਜਿਹੜੇ ਇਹ ਚੋਣਾਂ ਜਿੱਤਣਗੇ? ਕੈਮਰਾਮੈਨ ਸ਼ਸ਼ੀਪਾਲ ਦੇ ਨਾਲ ਗਗਨਦੀਪ ਸਿੰਘ, ਇੰਡੀਆ ਨਿਊਜ਼ ਪੰਜਾਬ, ਪਿੰਡ ਭੰਨ।